الحمد لله رب العالمين والصلاة والسلام على سيدنا ونبينا ومولانا محمد وعلى آله وصحبه أجمعين أما بعد فأعوذ بالله من الشيطان الرجيم بسم الله الرحمن الرحيم إن المسلمين والمسلمات والمؤمنين والمؤمنات والقانتين والقانتات والصادقين والصادقات والصابرين والصابرات والخاشعين والخاشعات والمتصدقين والمتصدقات والصائمين والصائمات والحافظين فروجهم والحافظات والذاكرين الله كثيرا والذاكرات أعد الله لهم مغفرة وأجرا عظيما. سامعین کرام، سورہ احزاب 22 پارا 35 آیت تہاڈے سامنے میں تلاوت کیتی. اس آیت کریمہ دے اندر اللہ تعالیٰ نے مرد اور عورتوں دے 10 وصف بیان کیتے، 10 خوبیاں بیان کر کے فرمایا یہو جہے لوگوں لئی اللہ تعالیٰ نے بخشش تیار کیتی ہے اور بڑا اجر تیار کیتا. 10 صفت ہیں، مرد بھی تری آؤ، عورتیں بھی تری آؤ. عام طور پہ ابھی سانجی گل کرنے کا وجوہ یہ نیک کام کرنے، اتنے مسلمین والمسلمات والمؤمنین والمؤمنات الگ الگ، کہ مرد بھی اور عورتیں. اسلام ایمان قنوت صدق صبر خشوع صدقہ صوم حفظ فروج ذکر اللہ کثیرا، 10 باتاں گنیاں کہ مسلمان مرداں چ ہونیاں چاہیدیاں، مسلمان عورتاں چ ہونیاں چاہیدیاں، پھر آس رکھن کہ ساری بخشش تیار ہے اور اجر عظیم تیار. تو 10 صفتاں جڑیاں مرداں والیاں، یہ اسوہ کاملہ اور بہترین نمونہ اللہ دے رسول سید کائنات فخر موجودات محمد رسول اللہ صلی اللہ علیہ وسلم. مرداں چ اگر ویکھنا ہوئے کہ کہڑے چ ساریاں صفتاں بدرجہ کمال پائیاں، کوئی خامی نہیں، کوئی عیب نہیں، اعلیٰ تو اعلیٰ جس تو گاہ سوچا بھی نہیں جا سکتا، وہ اوصاف جس ذات کریمہ دے اندر موجود ہے، وہ حبیب پاک سید محمد رسول اللہ صلی اللہ علیہ وسلم. اور رسول اللہ صلی اللہ علیہ وسلم ایسے ہے کہ احسان دانش نے بالکل اپنے جذباتی ترجمانی ٹھیک کیتی ہے. آندہ ہزار مجھ کو زمانہ برا بھلا کہتا، بے شک ساری دنیا میں برا کہیں گی، ہزار مجھ کو زمانہ برا بھلا کہتا مگر جو دل کا تقاضا تھا برملا کہتا. صاف کہہ دینا سی میں، تیرے کمال صداقت نے کھو دیا مجھ کو، تو اللہ دے رسول سچ بولیا. نہیں سے کہہ دینا نا میں خدا ہے بشر، تو خود کو نہ کہتا تو میں خدا کہتا، کیڑی گل رہ گئی پرے، مگر تو سچا سی، صاف کیا کہ میں اللہ دا بندہ رسول. ایک کمال ہے صداقت، ورنہ جنہاں دے پرے کچھ بھی نہیں نا میں کہی جاندے میں آ جے سب کچھ سی. علامہ اقبال جدو اس آیت نو پڑھے رو پیں گے، آندے یا رسول اللہ نے کڈا حوصلہ کیتا اللہ دے رسول نے، اللہ دے بشر مثل میں بشر ہیں اور تہاڈی طرح. ایک عام معمولی مولوی نہیں کہیں گا میں تواڈے جیسا، اللہ دے رسول نے رب دے کہہ تے آکھیا بھی تواڈے جیسا، بہت تھلے لیاندا اپنے. تو مسلماناں چوں مرد نمونہ ویکھنا تے اللہ دے رسول موجود. مگر یہ فتاوا آن لائن تے سوال ہویا سی، بالکل مقبول سوال ہے، بھی عورتوں چوں بھی کوئی ایسی ہیگی ہے جنہوں کیا گیا کہ وہ کامل نمونہ، جڑا اللہ آندا بھی عورتوں چ بھی آ گلاں ہونی چاہیے، 10 کوئی لبھی یہو جی عورت جی جی 10 ہی ہے بالکل اسی درجے دیاں جس طرح دیاں اللہ دے رسول علیہ السلام. ادا ہی عورتوں آخر سانوں بھی دیو کوئی نمونہ، سارے لیے کوئی ماڈل ہونا چاہیے، ایگزامپل ہونی چاہیے. اسلام کوئی جنڈا مادرا را اسوائے کامل بطول، مدرائے تسلیم را حاصل. اللہ دے رسول نے اپنی گوچ ایک بچی نو تیار کر دیتا، بھائی مینو پردے دے پیچھے کر دیو، تینو کر دیو، میں ہی ہے، یہ کوئی ہور نہیں، یہ میں سمجھو. اور وہ فاطمہ تو زہرا ہے. لوگوں کی بدقسمتی ہے کہ وہ جو مرضی بکتے پھرن، اللہ دے رسول نے جس درجے تک پہنچایا. بالکل حدیث پاک فرمایا کہ فاطمہ میرا ٹکڑا، جنہیں یہ دکھ دیتا انہیں میرے دکھ دیتا، اپنے برابر کر دیتا. بھائی جہاں فاطمہ نو سوندا، فاطمہ نو سوندا،
ਉੱਥੇ ਮੁਹੰਮਦ ਰਸੂਲਾਂ ਨੂੰ ਦੁੱਖ ਦੇ। ਰਸੂਲ ਕਰੀਮ ਅਲੈਹਿ ਸਲਾਮ ਨੇ ਕਲੀਅਰ ਕੱਟ ਇਹ ਗੱਲ ਦੱਸ ਦਿੱਤੀ ਵੀ ਮਰਦਾਂ ਨੂੰ ਨਮੂਨਾ ਚਾਹੀਦਾ ਸੀ ਅਤੇ ਮੈਂ ਮਰਦ ਮੌਜੂਦ, ਅਤੇ ਔਰਤਾਂ ਨੂੰ ਨਮੂਨਾ ਚਾਹੀਦਾ ਨਾ ਇਹ ਦਸੇ ਸਿਫਤਾਂ ਵੇਖਣੀਆਂ ਵੀ ਕੋਈ ਦੁਨੀਆ 'ਚ ਐਸੀ ਔਰਤ ਵੀ ਇੱਦਾਂ ਦੀ ਜਿਵੇਂ ਰਸੂਲਾਂ 'ਚ ਇੱਦਾਂ ਹੀ। ਇੱਥੇ ਵੀ ਅਲਾਮਾ ਇਕਬਾਲ ਨੇ ਕਿਹਾ ਜਿਵੇਂ ਅਹਿਸਾਨ ਦਾ ਨਿਸ਼ਾਨਦਾਨ ਕਿ ਅੱਲਾਹ ਦਾ ਰਸੂਲ ਜੇ ਤੂੰ ਸੱਚ ਨਾ ਬੋਲਦਾ ਤੇਰੇ ਕਮਾਲ ਸਦਾਕਤ ਨੇ ਖੋ ਦਿਆ ਮੁਝਕੋ, ਬਸ਼ਰ ਤੂੰ ਖੁਦ ਕੋ ਨਾ ਕਹਿਤਾ ਤੋ ਮੈਂ ਖੁਦਾ ਕਹਿਤਾ। ਇੱਥੇ ਵੀ ਅਲਾਮਾ ਇਕਬਾਲ ਫਰਮਾਉਂਦੇ ਜਦੋਂ ਹਜ਼ਰਤ ਫਾਤਿਮਾ ਰਜ਼ੀਅੱਲਾਹ ਅਨਹਾ ਖੁਦਾ ਦੇ ਬੰਦੇ ਹੋ ਬੁਖਾਰੀ ਮੁਸਲਿਮ ਦਜੀਆਂ ਪੜ੍ਹੋ ਕਿਹੜੇ ਰਫਾ ਨਾ ਨਾਮੀਨ ਪੈ ਤੁਹਾਨੂੰ ਫਾਤਿਮਾ ਦਾ ਪਤਾ ਲੱਗੇ। ਅੱਲਾਹ ਦੇ ਰਸੂਲ ਅਲੈਹਿ ਸਲਾਮ ਕਿਉਂ ਫਰਮਾਇਆ ਕਿ ਅੱਲਾਹ ਦਾ ਫਰਿਸ਼ਤਾ ਨਾਜ਼ਿਲ ਹੋਇਆ ਹੁਜ਼ੈਫਾ ਜਿਹਨੇ ਆਖਿਆ ਕਿ ਫਾਤਿਮਾ ਜੰਨਤ ਦੀ ਔਰਤਾਂ ਦੀ ਸਰਦਾਰ ਹੈ ਅਤੇ ਹਸਨ ਹੁਸੈਨ ਜੰਨਤ ਦੇ ਜਵਾਨਾਂ ਦੇ ਸਰਦਾਰ ਹੈ ਅਤੇ ਬਾਪ ਇਹਨਾਂ ਦਾ ਇਹਨਾਂ ਦੁਆਵਾਂ ਨਾਲ ਵਿਆਹ ਲਾ। ਭੁੱਲ ਗਿਆ, ਗਿਰੋਹ ਬਣ ਗਿਆ, ਫਿਰਕੇ ਬਣੇ, ਸਾਰਿਆਂ ਦੀ ਇਹਨਾਂ ਦੀ ਜ਼ੁਬਾਨਾਂ ਖੁੱਲਦੀਆਂ ਇਹਨਾਂ ਵਾਰੀ ਇਹ ਗੁੰਗ ਹੋ ਜਾਂਦੇ, ਮਾਰ ਵਗਦੀ ਇਹਨਾਂ ਨੂੰ। ਤਲ ਅਲਾਮਾ ਇਕਬਾਲ ਰਹਿਮਤੁੱਲਾ ਫਰਮਾਉਂਦੇ ਰਿਸ਼ਤਾ ਹੈ ਆਈਨ ਹੈ ਹੱਕ ਜ਼ੰਜੀਰ ਹੈ ਪਾਸ ਪਾਸ ਹੈ ਫਰਮਾਨ ਹੈ ਜਨਾਬ ਮੁਸਤਫਾ, ਖੁਦਾ ਦੀ ਸ਼ਰੀਅਤ ਦੀ ਬੇੜੀਆਂ ਨੇ ਮੈਨੂੰ ਰੋਕ ਦਿੱਤਾ, ਅੱਲਾਹ ਦੇ ਰਸੂਲ ਦੇ ਹੁਕਮ ਦਾ ਲਿਹਾਜ਼ ਆ, ਵਰਨਾ ਗਿਰਦੇ ਤੁਰਦ ਤਸ਼ ਗਰਦੀਦ ਮੈਂ, ਵਰਨਾ ਫਾਤਮਾ ਦੀ ਕਬਰ 'ਤੇ ਮੈਂ ਉੱਦਾਂ ਹੀ ਤਵਾਫ ਕਰਦਾ ਜਿਵੇਂ ਕਾਬੇ ਦਾ ਤਵਾਫ ਹੁੰਦਾ। ਰਸੂਲ ਨੇ ਮਨਾ ਕਰ ਦਿੱਤਾ ਔਰ ਕੁਰਾਨ ਨੇ ਮਨਾ ਕਰਤਾ ਬਣੀ ਇਹ ਕਾਬੇ ਦਾ ਹੱਕ, ਵਰਨਾ ਗਿਰਦੇ ਤੁਰਬ ਤਸ਼ਤ ਗਰਦੀਦ ਮੈਂ ਸਜਦਾ ਹਾਂ ਬਰਖਾ ਕੇ ਉਪਾਸੀ ਦੀ, ਉਹਦੀ ਕਬਰ 'ਤੇ ਸਜਦੇ ਕਰਦੇ ਦੀਨ ਰੋਕਦਾ। ਹੈਂ ਫਾਤਮਾ ਬਿਲਕੁਲ ਅੱਲਾਹ ਦੇ ਰਸੂਲ ਅਲੈਹਿ ਸਲਾਮ ਨੇ ਫਰਮਾਇਆ ਲੋਗੋ ਬਹੁਤ ਔਰਤਾਂ ਜੰਨਤ ਜਾਣਗੀਆਂ, ਇਹਦੀਆਂ ਮਾਵਾਂ ਵੀ ਜਾਣਗੀਆਂ, ਮਗਰ ਇਹ ਜੰਨਤ ਦੀ ਔਰਤਾਂ ਦੀ ਸਰਦਾਰ। ਤੇ ਰਸੂਲ ਕਰੀਮ ਅਲੈਹਿ ਸਲਾਮ ਦੇ ਸਿਰਸ਼ਾਦ ਦੇ ਤਹਿਤ ਕਿ ਅੱਲਾਹ ਦੇ ਰਸੂਲ ਅਲੈਹਿ ਸਲਾਮ ਨੇ ਫਰਮਾਇਆ ਇਹ ਤਿਰਮਜ਼ੀ ਹੈ ਉਹਦੀ ਸ਼ਰ੍ਹਾ ਤੋਹਫ਼ਤੁਲ ਆਬਦੀ ਹੈ, ਇਸ ਮੁਲਕ 'ਚ ਦੋ ਕਿਤਾਬਾਂ ਅਹਿਲ ਹਦੀਸ ਉਲਮਾ ਨੇ ਐਸੀਆਂ ਲਿਖੀਆਂ ਜਿਹੜੀਆਂ ਅਰਬ ਦੇ ਅੰਦਰ ਵੀ ਉਲਮਾ ਉਹਨਾਂ ਨੂੰ ਮੰਨਦੇ, ਲਿਹਾਜ਼ ਕਰਦੇ ਆ ਕਿ ਇਹਨਾਂ ਲੋਕਾਂ ਨੇ ਯਾਰ ਤਹਕੀਕ ਦੀ ਹੱਦ ਕਰਤੀ, ਕਮਾਲ ਕਰਤੀ। ਇਮਾਮ ਅਬਦੁਲਰਹਿਮਾਨ ਮੁਬਾਰਕਪੁਰੀ ਹੁਣ ਵੀ ਉਹਨਾਂ ਦੀ ਔਲਾਦ 'ਚ ਬੜੇ ਬੜੇ ਆਲਮ, ਅਸੀਰ ਰਹਿਮਾਨ ਮੁਬਾਰਕਪੁਰੀ ਵੀ ਮਰਹੂਮ ਹੋ ਗਿਆ ਥੋੜ੍ਹੇ ਦਿਨ ਦਿਨ ਆ ਰਹੇ ਗੁਰਮੁਖ ਇਹਨਾਂ ਦੀ ਨਸਲ। ਅਤੇ ਇਮਾਮ ਮੁਬਾਰਕਪੁਰੀ 361 ਸਫ਼ਾ ਚੌਥੀ ਜਿਲਦ ਹੈ ਤੋਹਫ਼ਤੁਲ ਆਬਦੀ, ਇਸੇ ਹਦੀਸ ਦੇ ਤਹਿਤ ਇਨਮਾ ਫਾਤਿਮਾ ਤੋਂ ਬਦਾ ਤਾਂ ਮਿਲਣੀ, ਕਿ ਫਾਤਿਮਾ ਨੂੰ ਕੋਈ ਹੋਰ ਨਾ ਸਮਝਿਓ, ਫਾਤਿਮਾ ਮੇਰਾ ਟੁਕੜਾ, ਯੋ ਜੀਣੀ ਮਾ ਦਾ ਜਿਹੜੀ ਸ਼ੈ ਨੇ ਇਹਨੂੰ ਦੁੱਖ ਦਿੱਤਾ ਨਾ ਉਹ ਮੈਨੂੰ ਦੁੱਖ ਪਹੁੰਚਣਾ, ਵਈ ਉਨਸਬਣੀ ਮਾਨ ਸਭਾ ਔਰ ਜਿਹੜੀ ਸ਼ੈ ਨੇ ਇਹਨੂੰ ਪਰੇਸ਼ਾਨ ਕੀਤਾ ਉਹ ਮੇਰੀ ਰੂਹ ਨੂੰ ਪਰੇਸ਼ਾਨ ਕਰਨ। ਇਮਾਮ ਇੱਥੇ ਕੀ ਲਿਖਦੇ, ਮੈਂ ਤਦ ਚਿੱਲਾ ਰਿਹਾ ਕਿ ਬੰਦੇ ਉਹ ਖੁਦਾ ਦੇ ਆਪਣੇ ਵੱਡਿਆਂ ਲਾਓ, ਇਸ ਤਰ੍ਹਾਂ ਦੇ ਨਾ ਖਲਫ ਨਾ ਬਣੋ, ਪਿਸਰੇ ਨੂਹ ਨਾ ਬਣੋ ਕਿ ਤੁਹਾਡੇ ਵੱਡੇ ਕਿਸ ਰਾਹ 'ਤੇ ਗਏ ਅਤੇ ਤੁਸੀਂ ਕਿਧਰ ਨੂੰ ਚੱਲੇ ਜੇ। ਹਰ ਮਸਜਿਦ ਜਿਹੜੀ ਸੈਯਦਨਾ ਯਜ਼ੀਦ ਰਹਿਮਤੁੱਲਾਹ ਅਲੈਹ ਨਾਊਜ਼ ਬਿੱਲਾਹ ਮਿਲਣਾ, ਹਜ਼ਰਤ ਹੁਸੈਨ ਦੀ ਗੱਲ ਹੀ ਕੋਈ ਬਾਗੀ ਆ ਉਹ ਜ਼ਿੱਦੀ ਆ ਉਹ ਐਂ ਆਈ। ਤਾਂ ਇਮਾਮ ਇੱਥੇ ਥੱਲੇ ਫਰਮਾਉਂਦੇ ਫੀ ਹੈ ਤਹਰੀਮ ਆਜ਼ਾ ਮਈਅਤ ਅਦਨ ਨਬੀ ਸੱਲੱਲਾਹੁ ਅਲੈਹਿ ਵਸੱਲਮ ਬੇ ਤਾਜ਼ੀ, ਬਈ ਦੁਨੀਆ ਸਾਰੀ ਜਾਣਦੀ ਹੈ ਬਈ ਜਿਸ ਸ਼ੈ ਨਾਲ ਰਸੂਲਾਂ ਨੂੰ ਤਕਲੀਫ ਪਹੁੰਚੇ, ਇਸੇ ਸੂਰਾ ਅਜ਼ਾਬ 'ਤੇ ਅੱਗੇ ਆ ਜਾਂਦਾ ਕਿ ਜਿਹੜੇ ਅੱਲਾਹ ਰਸੂਲ ਨੂੰ ਦੁੱਖ ਦਿੰਦੇ ਉਹਨਾਂ 'ਤੇ ਅੱਲਾਹ ਦੀ ਅਤੇ ਫਰਿਸ਼ਤਿਆਂ ਦੀ ਲਾਨਤ, ਇਸ ਦੁਨੀਆ 'ਚ ਵੀ ਆਖਰਤ ਤੋਂ ਹਰਾਮ ਹੈ। ਲਿਆਨਾ ਅਦਨ ਨਬੀ ਸੱਲ ਸਲਮ ਹਰਾਮ ਉਹਨੇ ਇਤਫਾਕਨ ਕਰੀ ਰਹੋ ਕਸੀ ਰਹੋ, ਥੋੜ੍ਹੀ ਹੋਵੇ ਅਤੇ ਭਾਵੇਂ ਬਹੁਤੀ ਹੋਵੇ ਜਿਹੜੀ ਸ਼ੈ ਰਸੂਲਾਂ ਨੂੰ ਤਕਲੀਫ ਪਹੁੰਚਾਇਆ ਹਰਾਮ। ਵਕਤ ਜਦਾਂ ਬੈਨ ਯੋਧੀ ਏ ਮਾਂ ਯੋਧੀ ਫਾਤਮਾ, ਤੋ ਜਦੋਂ ਇਸ ਹਦੀਸ ਕਹਿਤਾ ਬਈ ਜਿਹੜੀ ਸ਼ਾਇਦ ਫਾਤਿਮਾ ਨੂੰ ਦੁੱਖ ਦਿੰਦੀ ਉਹ ਮੈਨੂੰ ਦਿੱਤੀ, ਬਿਲਕੁਲ ਆਪਣੇ ਥਾਂ 'ਤੇ ਖੜਾ ਕਰਤਾ ਜੇ ਕੋਈ ਅਲੱਗ ਵਜੂਦ ਨਹੀਂ ਮੈਂ ਹੀ। ਫਕੁੱਲ ਮਵਕਾ ਮੈਨੂੰ ਫੀ ਹੱਕੇ ਫਾਤਿਮਾ ਸ਼ੈਨ ਫਤਾਜ਼ਤ ਬਈ ਫਯੋਦ ਨਬੀ ਸੱਲ ਸਲਮ ਬੇ ਸ਼ਹਾਦਤ ਹਾਦਲ ਖਬਰ ਸਹੀ, ਅਤੇ ਸਹੀ ਹਦੀਸ ਦੇ ਮੁਤਾਬਕ ਜਿਸ ਸ਼ਹਿਰ ਨਾਲ ਵੀ ਹਜ਼ਰਤ ਫਾਤਿਮਾ ਨੂੰ ਕਦੀ ਦੁੱਖ ਪਹੁੰਚਿਆ, ਕਿਸੇ ਨੇ ਕੋਈ ਐਸਾ ਕੰਮ ਕੀਤਾ ਕਿ ਉਹਨੂੰ ਤਕਲੀਫ ਪਹੁੰਚੀ ਹੈ, ਇਹ ਹਦੀਸ ਸਹੀ ਦੱਸਦੀ ਹੈ ਵੀ ਉਹ ਕੰਮ ਬਹੁਤ ਦੂਰ ਚਲਾ ਗਿਆ, ਉਹਨੇ ਅੱਲਾਹ ਦੇ ਰਸੂਲ ਨੂੰ ਦੁੱਖ ਦਿੱਤਾ ਔਰ ਉੱਤੇ ਅੱਲਾਹ ਦੀ ਫਰਿਸ਼ਤਿਆਂ ਦੀ ਲਾਨਤ। ਫਰਮਾਉਂਦੇ ਵਲਾ ਸ਼ਾਇ ਆਦਮ ਪੀਦ ਖਾਰ ਲਦਾ ਲੈ ਹਾਇਆ ਮਿਨ ਕਤਰੇ ਵਲਾ ਦਿਆ, ਅਤੇ ਫਾਤਿਮਾ ਨੂੰ ਹੋਰ ਸਮਝ ਨੇ ਇਦੋਂ ਵੱਡਾ ਦੁੱਖ ਹੀ ਦੇਣਾ ਕਿ ਉਹਦੇ ਜਿਗਰ ਦੇ ਟੁਕੜੇ ਨੂੰ ਕਤਲ ਕਰ, ਉਹਦਾ ਸਿਰ ਸ਼ਹਿਰਾਂ 'ਚ ਲਈ ਫਿਰੇ ਉਹਦੇ ਜਿਸਮ 'ਤੇ ਕੌੜੇ ਦੌੜਾਤ। ਫਰਮਾਇਆ ਇਸ ਤੋਂ ਬੜੀ ਕੋਈ ਅਜ਼ੀਤ ਨਹੀਂ ਇਹ ਲੋਕ ਫਾਤਿਮਾ ਨੂੰ ਦੇ ਸਕਦੇ ਕਿ ਉਹਦੇ ਫਰਜ਼ੰਦ ਨੂੰ ਜੰਨਤ ਦੇ ਸਬਰ ਸਰਦਾਰ ਨੂੰ ਕਤਲ ਕੀਤਾ। ਵਲਿਹਾਦ ਔਰ ਫਬਰਿਸ ਕਿਰਾਏ ਮਾਜਰਤ ਮੰਤਾ ਤਜ਼ਾਰ ਬਿਲਕੁਬਤ ਦੁਨੀਆ ਦਿਆਂਦੇ, ਫਿਰ ਕਿਤਾਬਾਂ ਖੰਗਾਲਿਆਂ ਮੁਤਾਲਾ ਕੀਤਾ, ਪਤਾ ਵੀ ਲੱਗ ਗਿਆ ਬਈ ਜਿਨ੍ਹਾਂ ਜਿਨ੍ਹਾਂ ਇਹ ਕੰਮ ਕੀਤਾ।